ਲਓ ਵੀ ਚੋਬਰੋ ਚੈੱਕ ਕਰੋ। ਆਪਣੇ ਕੋਲ ਆਇਆ ਸੀ ਡੈਲ ਦਾ ਲੈਪਟਾਪ ਜੀ ਤੇ ਪੋਸਟਰ ਮਾਡਲ ਹੈ। ਕਸਟਮਰ ਕਹਿੰਦਾ ਬੜਾ ਸਲੋ ਚੱਲਦਾ ਜੀ। ਚੈੱਕ ਕੀਤਾ ਤੇ ਆ ਹਾਰਡ ਡਿਸਕ 1 ਟੈਰਾਬਾਈਟ ਦੀ ਖ਼ਰਾਬ ਨਿਕਲੀ ਹੈ ਜੀ। ਤੇ ਕਸਟਮਰ ਨਾਲ ਕੀਤੀ ਆਪਾਂ ਗੱਲ ਤੇ ਹੁਣੇ ਚ ਪਾਉਣ ਲੱਗੇ ਆ ਜੀ ਆਪਾਂ ਲੇਟੈਸਟ ਟੈਕਨੋਲੋਜੀ ਦੀ SSD ਮੈਟ੍ਰਿਕਸ ਕੰਪਨੀ ਦੀ 512 GB ਦੀ 5 ਸਾਲ ਦੀ ਗਰੰਟੀ ਆਉਂਦੀ ਹੈ ਜੀ, ਜਿੰਨਾ ਲੈਪਟਾਪ ਹੋ ਜਾਏਗਾ 40 ਗੁਣਾ ਫਾਸਟ। ਚੈੱਕ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਭਰਾ ਨੂੰ ਸਪੋਰਟ ਕਰੋ ਜੀ।